इस लैक्चर ਦੇ ਵਿੱਚ ਸਾਨੂੰ ਕੀ ਮਿਲਣ ਵਾਲਾ ਕੈਮੀਕਲ ਬਾਇਓਲੋਜੀਕਲ ਐਕਟੀਵਿਟੀਜ਼ ਸਾਡੇ ਵਿੱਚ ਤੇ ਪਲਾਂਟਸ ਦੇ ਵਿੱਚ ਕਿਹੜੀਆਂ ਹੁੰਦੀਆਂ ਨੇ ਇਹਨਾਂ ਸਮਿਆਂ ਦੇ ਵਿੱਚ, ਠੀਕ ਹੈ। ਤੇ ਦੂਸਰਾ ਜਿਹੜੇ ਪਲਾਂਟਸ ਅਸੀਂ ਅਵੋਇਡ ਕਰਾਂਗੇ, ਜੋ ਫੂਡ ਅਸੀਂ ਅਵੋਇਡ ਕਰਾਂਗੇ, ਤਾਂ ਮੇਰੀ ਕੋਸ਼ਿਸ਼ ਇਹ ਨਾਲ ਉਹਦੇ ਬੈਨੀਫਿਟ ਵੀ ਦੱਸ ਦੇਗੀ ਜੋ ਲੱਗੇ ਹੈ, ਯੈਸ, ਉਹਨਾਂ ਦੇ ਫਾਇਦੇ ਵੀ ਦੱਸ ਦੇਗੀ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਆਪਾਂ ਕਹਿੰਦੇ ਆ ਕਿ ਸਿਟਰਸ ਫੂਡ ਨਹੀਂ ਖਾਣੇ, ਅਸੀਂ ਕੇਲਾ ਨਹੀਂ ਖਾਣਾ, ਦੁੱਧ ਨਹੀਂ ਪੀਣਾ, ਇਹ ਤਾਂ ਸਾਰੀ ਗੱਲਾਂ ਹੁੰਦੀਆਂ ਹੀ ਨੇ। ਬਟ ਇਹ ਤਾਂ ਸਾਡੀ ਦਾਦੀ ਨਾਨੀ ਵੀ ਕਹਿ ਦਿੰਦੀ ਸੀ ਕਿ ਅਸੀਂ ਨਹੀਂ ਖਾਣੀਆਂ। ਬਟ ਬੀਇੰਗ ਏ ਡਾਕਟਰ ਅਸੀਂ ਸਾਨੂੰ ਕਮ ਸੇ ਕਮ ਇਹਨਾਂ ਦਾ ਗਿਆਨ ਹੋ ਵੀ ਉਹ ਚੀਜ਼ਾਂ ਸਾਡੀ ਬੋਡੀ ਦੇ ਵਿੱਚ ਕਿਹੜੇ ਐਸੇ ਕੈਮੀਕਲ ਰਿਐਕਸ਼ਨਸ ਕਰਦੀਆਂ ਨੇ ਕਿ ਸਾਨੂੰ ਕਫ ਐਂਡ ਕੋਲਡ ਹੋ ਜਾਂਦਾ, ਸਾਡੀ ਕਫ ਵੱਧ ਜਾਂਦੀ ਹੈ। ਤਾਂ ਉਹਦੇ ਵਾਸਤੇ ਅਗਲੀ ਮੈਂ ਗੱਲ ਕਰੂੰਗਾ ਉਹ ਹੈਗਾ ਹਿਸਟਾਮਾਈਨ। ਹਿਸਟਾਮਾਈਨ ਇੱਕ ਐਸਾ ਜਿਹੜਾ ਹੈਗਾ is a organic nitrogenous compound। ਹਿਸਟਾਮਾਈਨ ਦੀ ਵਜ੍ਹਾ ਨਾਲ ਜਦੋਂ ਅਸੀਂ ਉਹ ਚੀਜ਼ਾਂ ਖਾਂਦੇ ਹਾਂ, ਕੇਲਾ ਖਾਵਾਂਗੇ ਜਾਂ ਦੁੱਧ ਪੀਵਾਂਗੇ, ਤਾਂ ਉਹ ਹਿਸਟਾਮਾਈਨ ਪੈਦਾ ਕਰਦਾ। ਤੇ ਹਿਸਟਾਮਾਈਨ ਕੀ ਆ, is a organic nitrogenous compound। ਨਾਈਟ੍ਰੋਜੀਨੀਅਸ ਕੰਪਾਊਂਡ ਦੀ ਗੱਲ ਕਰਾਂਗੇ ਉਹ ਕੀ ਹੈ? ਕੰਪਾਊਂਡ ਦਾ ਮਤਲਬ ਦੋ ਜਾਂ ਦੋ ਤੋਂ ਵੱਧ ਚੀਜ਼ਾਂ ਤੋਂ ਮਿਲ ਕੇ ਬਣਨ ਵਾਲੀ ਚੀਜ਼ ਕੰਪਾਊਂਡ ਯੌਗਿਕ ਹੋ ਗਿਆ। ਤੇ ਨਾਈਟ੍ਰੋਜੀਨੀਅਸ ਕੀ ਹੈ ਕਿ ਨਾਈਟ੍ਰੋਜਨ ਗੈਸਸ ਜਿਹੜੀਆਂ 9 ਤਰ੍ਹਾਂ ਦੀਆਂ ਅੱਗੇ ਗੈਸਸ ਦੇ ਵਿੱਚ ਡਿਵਾਈਡ ਹੋ ਕੇ ਹੁੰਦੀਆਂ ਤੇ ਉਹਨੂੰ ਅਸੀਂ ਨਾਈਟ੍ਰੋਜੀਨੀਅਸ ਕੰਪਾਊਂਡ ਕਹਿੰਦੇ ਆ। ਤਾਂ ਇਨਵੋਲਵਡ ਇਨ ਲੋਕਲ ਇਮਿਊਨ ਰਿਸਪੌਂਸਸ, ਕਮਿਊਨੀਕੇਸ਼ਨ ਐਂਡ ਐਜ਼ ਵੈਲ ਐਜ਼ ਰੈਗੂਲੇਟਿੰਗ ਫਿਜ਼ੀਓਲੋਜੀਕਲ ਫੰਕਸ਼ਨ ਇਨ ਦਾ ਬਲੱਡ ਐਂਡ ਐਕਟਿੰਗ ਐਜ਼ ਅ ਨਿਊਰੋਟ੍ਰਾਂਸਮਿਟਰ। ਤਾਂ ਇਹ ਐਕਚੁਅਲੀ ਕੀ ਹੈ ਕਿ ਹਿਸਟਾਮਾਈਨ ਜਿਹੜਾ ਹੈਗਾ ਇਹ ਸਾਡੇ ਪਿਛਲੀ ਵਾਰ ਇਮਿਊਨ ਸਿਸਟਮ ਦੀ ਗੱਲ ਕੀਤੀ ਸੀ ਅਸੀਂ, ਤੇ ਇਮਿਊਨ ਸਿਸਟਮ ਦਾ ਹੀ ਪਾਰਟ ਆ, ਡਿਫੈਂਸ ਸਿਸਟਮ ਦਾ ਪਾਰਟ ਹੈਗਾ ਕਿ ਜਿਹੜਾ ਇੱਕ ਨਿਊਰੋ ਟ੍ਰਾਂਸਮਿਟਰ ਦੇ ਤੌਰ ਤੇ ਕੰਮ ਕਰਦਾ ਕਿ ਸਪੋਜ਼ ਸਾਡੇ ਮੱਛਰ ਲੜ ਗਿਆ ਤਾਂ ਅਸੀਂ ਫਰਕ ਕਰਦੇ ਹਾਂ ਉੱਥੇ, ਤਾਂ ਉਹ ਹਿਸਟਾਮਾਈਨ ਦੀ ਵਜ੍ਹਾ ਦੇ ਨਾਲ ਉਹ ਖਾਸ ਨੂੰ ਉਹਨੇ ਨਿਊਰੋ ਟ੍ਰਾਂਸਮਿਸ਼ਨ ਕੀਤੀ ਕਿ ਇੱਥੇ ਭਾਈ ਤੇਰੇ ਮੱਛਰ ਆ ਗਿਆ, ਤੱਪੜ ਹੋ ਗਿਆ, ਤੂੰ ਜਾ ਕੇ ਖੁਰਕ, ਠੀਕ ਹੈ। ਇਸੇ ਤਰ੍ਹਾਂ ਹੀ ਅੱਗੇ ਆਪਾਂ ਗੱਲ ਕਰਦੇ ਹਾਂ ਕਿੱਥੇ ਹੁੰਦਾ ਹੈ, ਕਿੱਥੋਂ ਲਿਖਦਾ ਬ੍ਰੇਨ, ਸਪਾਈਨਲ ਕਾਰਡ ਅਤੇ ਯੂਟਰਸ ਨੂੰ ਆਪਸ ਵਿੱਚ ਤਾਲਮੇਲ ਵਿੱਚ ਬਿਠਾਉਂਦਾ ਹੈ। ਅੱਗੇ ਗੱਲ ਕਰਦੇ ਹਾਂ ਸਰ ਇੰਪੋਰਟੈਂਸ ਆਫ ਹਿਸਟਾਮਾਈਨ ਇਨ ਆਵਰ ਬਾਡੀ, ਉਹਦੀ ਇੰਪੋਰਟੈਂਸ ਕੀ ਹੈ ਸਾਡੀ ਬਾਡੀ ਦੇ ਵਿੱਚ, ਉਹਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਇਟ ਇਜ਼ ਅ ਕੈਮੀਕਲ ਵਿਚ ਇਜ਼ ਦਾ ਪਾਰਟ ਆਫ ਆਵਰ ਇਮਿਊਨ ਸਿਸਟਮ, ਕਲੀਅਰ। Next, it protects your body from infections and allergies। Histamine ਸਾਡੀ ਸਰੀਰ ਨੂੰ ਕਿੱਥੋਂ ਬਚਾਉਂਦਾ? ਇਨਫੈਕਸ਼ਨਸ ਤੋਂ, ਐਲਰਜੀ ਤੋਂ। Histamine is involved in the inflammatory response and has a central role as a mediator itching। ਤੇ ਪਹਿਲਾਂ ਹੀ ਆਪਣੀ ਗੱਲ ਹੋ ਗਈ ਕਿ ਇਹਦਾ ਸੈਂਟਰਲ ਰੋਲ ਕੀ ਕਹਿੰਦਾ ਹੈਗਾ ਕਿ ਉਹ ਸਾਡੇ ਇਨਫਲੇਮੇਟਰੀ ਰਿਸਪੌਂਸਸ ਨੂੰ ਰੈਗੂਲੇਟ ਕਰਦਾ as a part of an immune responses to foreign pathogen। ਜਿਹਦੇ ਵੀ ਬਾਹਰਲੇ ਪੈਥੋਜਨਸ ਹੈਗੇ ਆ, ਬਿਮਾਰੀ ਵਾਲੇ ਬੈਕਟੀਰੀਆਜ਼ ਆਉਂਦੇ ਨੇ, ਉਹਨਾਂ ਦੇ ਅਗੇਂਸਟ ਹਿਸਟਾਮਾਈਨ ਪ੍ਰੋਡਿਊਸਡ ਐਂਡ ਗ੍ਰੈਨੂਲਸ। ਗ੍ਰੈਨੂਲਸ ਕੀ ਨੇ ਕਿ ਸਮਾਲ ਵੈਸਲਸ ਹੁੰਦੀਆਂ ਔਰ ਜਿਹੜੀਆਂ ਕਿ ਮਾਈਕਰੋਸਕੋਪ ਨਾਲ ਹੀ ਵੇਖੀਆਂ ਜਾ ਸਕਦੀਆਂ, ਇੰਨੀਆਂ ਛੋਟੀਆਂ ਹੁੰਦੀਆਂ, ਆਫ ਬੈਸੋਫਿਲ ਐਂਡ ਬਾਈ ਮਾਸਟ ਸੈਲ ਵਿਚ ਆਰ ਫਾਊਂਡ ਨੀਅਰ ਕਨੈਕਟਿਵ ਟਿਸ਼ੂਜ਼। ਕਿ ਅਸੀਂ ਮਿਲਕ ਨਹੀਂ ਪੀਣਾ, ਦੁੱਧ ਨਹੀਂ ਪੀਣਾ। ਕਿਉਂ ਨਹੀਂ ਪੀਣਾ? ਕਿਉਂਕਿ ਪਹਿਲੇ ਹੀ ਬੋਡੀ 'ਚ ਹਿਸਟਾਮਾਈਨ ਰਿਲੀਜ਼ ਹੋ ਰਿਹਾ ਹੁੰਦਾ, ਪਰ ਇਹ ਰਿਚ ਆਫ ਹਿਸਟਾਮਾਈਨ, ਠੀਕ ਹੈ। ਪਰ ਇਹਦੇ ਗੁਣ ਵੀ ਆਪਾਂ ਨੂੰ ਦੇਖਣੇ ਪੈਣੇ ਆ। ਇਹਦੇ 'ਚ ਕੀ ਹੈ? ਕੈਲਸ਼ੀਅਮ ਆ, ਪੋਟਾਸ਼ੀਅਮ ਆ, ਵਿਟਾਮਿਨ ਏ ਆ, B12 ਆ, ਪੋਟਾਸ਼ੀਅਮ, ਮੈਗਨੀਸ਼ੀਅਮ, ਜ਼ਿੰਕ ਤੇ ਆਇਓਡੀਨ ਆ। ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਬੋਡੀ ਵਾਸਤੇ ਚੰਗਾ। ਇਹ ਮੈਂ ਰਿਸਰਚ ਦੇ ਆਧਾਰ ਤੇ ਗੱਲ ਕਰ ਰਿਹਾ। ਇਲੈਕਟ੍ਰੋਮੋਪੈਥੀ ਅਸੀਂ ਨੂੰ ਸਾਰੇ ਡਾਕਟਰ ਨੂੰ ਆਪਣੇ ਆਪ ਨੂੰ ਲੈਵਲ ਤੇ ਬੰਦ ਵੀ ਕਰ ਰਹੇ ਨੇ, ਪਰ ਉਸ ਵਿਸ਼ੇ ਤੇ ਇਸ ਵਿਸ਼ੇ ਦੇ ਵਿੱਚ ਆਪਾਂ ਵੱਖਰੀ ਗੱਲ ਕਰਾਂਗੇ ਕਿ ਰਿਸਰਚ ਦੇ ਆਧਾਰ ਤੇ ਇਹ ਚੀਜ਼ਾਂ ਦੇ ਵਿੱਚ ਹਨ। ਚੰਗਾ ਸਾਡੀ ਬੋਡੀ ਵਿੱਚ ਬੈਲੈਂਸ ਡਾਈਟ ਆ, ਬਟ ਜਦੋਂ ਅਸੀਂ ਕਫ ਕੋਲਡ ਦੇ ਨਾਲ ਐਲਰਜੀਜ਼ ਦੇ ਵਿੱਚ ਹੋਈਏ ਤਾਂ ਅਸੀਂ ਇਹਨੂੰ ਉਦੋਂ ਅਵੋਇਡ ਕਰਨਾ ਹੈ। ਯੈਸ, ਐਂਡ ਅਦਰ ਡੇਅਰੀ ਪ੍ਰੋਡਕਟਸ ਹੁੰਦਾ, ਜਿਹੜੀ ਦਹੀਂ ਹੈ, ਦਹੀਂ ਦੇ ਵੀ ਬੜੇ ਅੱਛੇ ਗੁਣ ਆ, ਡਾਈਜੈਸ਼ਨ ਵਾਸਤੇ ਬਹੁਤ ਅੱਛੀ ਮੰਨੀ ਜਾਂਦੀ ਹੈ, ਪ੍ਰੀਬਾਇਓਟਿਕ ਮੰਨੀ ਜਾਂਦੀ ਹੈ, ਸਾਡੀ ਗੱਟ ਹੈਲਥ ਵਾਸਤੇ ਬਹੁਤ ਵਧੀਆ। ਜਿਹੜੇ ਗੁੱਡ ਹੈਲਥ, ਜਿਹੜੇ ਬੈਕਟੀਰੀਆ ਸਾਡੀ ਗੱਟ ਹੈਲਥ ਦੇ ਵਿੱਚ ਰਹਿੰਦੇ ਨੇ, ਇੰਟੈਸਟਾਈਨ ਦੇ ਵਿੱਚ ਰਹਿੰਦੇ ਨੇ, ਇਹ ਉਹਨਾਂ ਦੀ ਖੁਰਾਕ ਆ। ਉਹਨਾਂ ਨੂੰ ਜਿਉਂਦੇ ਰਹਿਣ ਵਾਸਤੇ ਵੀ ਖੁਰਾਕ ਚਾਹੀਦਾ, ਤੇ ਜਿਹੜੀ ਹੈਗੀ ਇਹਦੇ ਬੈਕਟੀਰੀਆ ਸਾਡੀ ਗੱਟ ਹੈਲਥ ਦੇ ਬੈਕਟੀਰੀਆ ਦੇ ਵਾਸਤੇ ਉਹਦੀ ਖੁਰਾਕ ਮੰਨੀ ਜਾਂਦੀ ਹੈ। ਵਿਟਾਮਿਨ ਇੱਕ ਬਹੁਤ ਵਧੀਆ ਦਹੀਂ। ਬਟ ਜਦੋਂ ਅਸੀਂ ਇਸ ਤਰ੍ਹਾਂ ਦੀ ਕੰਡੀਸ਼ਨ 'ਚ ਹੋਈਏ ਤੇ ਅਸੀਂ ਉਸ ਨੂੰ ਅਵੋਇਡ ਕਰਨਾ। ਫਰੂਟ ਵਿੱਚ ਹਾਈ ਇਨ ਹਿਸਟਾਮਾਈਨ। ਹੁਣ ਬਨਾਨਾ ਦੀ ਗੱਲ ਕਰ ਲਈਏ, ਫੁੱਲ ਆਫ એનર્ਜੀ ਹੈ,
ਨਿਊਟ੍ਰੀਐਂਟਸ ਇਹਦੇ ਵਿੱਚ ਪੋਟਾਸ਼ੀਅਮ ਆ, ਕੈਲਸ਼ੀਅਮ ਆ, ਫਾਈਬਰ ਬਹੁਤ ਹੈਗੀ ਆ, ਫਾਈਬਰ ਅੱਛੀ ਹੋਏਗੀ ਤਾਂ ਕਨਸਟੀਪੇਸ਼ਨ ਨਹੀਂ ਹੋਗੀ। ਮੈਗਨੀਸ਼ੀਅਮ ਆ, ਵਿਟਾਮਿਨ ਬੀ ਕੰਪਲੈਕਸ ਇਹਦੇ ਵਿੱਚ ਆ। ਕਿੱਥੇ ਆ? ਗੁੱਡ ਫਾਰ ਵੀਕਨੈਸ ਵਾਸਤੇ ਅੱਛਾ। ਪ੍ਰੀਬਾਇਓਟਿਕਸ ਦੀ ਗੱਲ ਕੀਤੀ ਹੈ, ਇਹ ਵੀ ਰਿਚ ਆਫ ਪ੍ਰੀਬਾਇਓਟਿਕਸ ਆ, ਠੀਕ ਹੈ। ਐਂਡ ਫਾਰ ਵਿਚ ਇਜ਼ ਗੁੱਡ ਫਾਰ ਯੂਰ ਗਟ ਹੈਲਥ ਐਂਡ ਰਿਡਿਊਸ ਸਟ੍ਰੈਸ। ਜਦੋਂ ਸਾਡੀ ਗਟ ਹੈਲਥ ਵਧੀਆ ਰਹੇਗੀ, ਸਾਡੀਆਂ ਇੰਟੈਸਟਾਈਨਲ ਹੈਲਥ ਵਧੀਆ ਰਹੇਗੀ, ਤਾਂ ਉਹਦਾ ਸਿੱਧਾ ਦਾ ਸਿੱਧਾ ਜਿਹੜਾ ਸੰਬੰਧ ਸਾਡੇ ਬ੍ਰੇਨ ਨਾਲ ਆ, ਸਾਡਾ ਅਸੀਂ ਸਟ੍ਰੈਸ ਤੋਂ ਵੀ ਮੁਕਤ ਰਹਾਂਗੇ। ਬੇਸ਼ੱਕ ਇੰਨੇ ਸਾਰੇ ਗੁਣ ਕੇਲੇ ਦੇ ਵਿੱਚ ਹੈਗੇ ਆ, ਪਰ ਅਸੀਂ ਅਲਰਜਿਕ ਰਿਐਕਸ਼ਨ ਦੇ ਦੌਰਾਨ ਇਸ ਨੂੰ ਨਹੀਂ ਲੈਣਾ। ਯੈਸ, ਪਪੀਤੇ ਦੀ ਗੱਲ ਕਰ ਲਈਏ, ਬੜੇ ਸਾਰੇ ਫਾਇਦੇ ਆ, ਡਾਈਟਰੀ ਫਾਈਬਰਸ ਨੇ, ਕਾਰਬੋਹਾਈਡਰੇਟ ਆ, ਵਿਟਾਮਿਨ ਸੀ ਆ, ਵਿਟਾਮਿਨ ਏ ਆ, ਪੋਟਾਸ਼ੀਅਮ, ਮੈਗਨੀਸ਼ੀਅਮ, ਕੈਲਸ਼ੀਅਮ ਆ, ਇਹ ਸਾਰਾ ਕੁਝ ਹੈ ਇਹਦੇ ਵਿੱਚ। ਫਾਈਟਸ ਵਿਦ ਕੈਂਸਰ ਨਾਲ ਕਰਦਾ ਬੂਸਟ, ਆਪਣਾ ਡਾਈਜੈਸਟਿਵ ਸਿਸਟਮ ਨੂੰ ਬੂਸਟ ਕਰਦਾ। ਇੰਟੈਸਟਾਈਨਲ ਵਾਰਮ ਦੇ ਦੌਰਾਨ ਦਾ ਬਹੁਤ ਅੱਛਾ ਰਿਜ਼ਲਟ ਆ। ਗੁੱਡ ਐਂਡ ਮੈਂਸਟਰੁਅਲ ਸਰਕਲ, ਜਦੋਂ ਲੇਡੀਜ਼ ਨੂੰ ਮੈਂਸਟਰੁਅਲ ਸਰਕਲ ਉਹਦੇ ਵਿੱਚ ਬਹੁਤ ਅੱਛਾ ਹੈ। ਪਰ ਇੰਪਰੂਵ ਇਮਿਊਨਿਟੀ, ਹਾਰਟ ਹੈਲਥ ਵਾਸਤੇ, ਐਕਨੇ, ਸਕਿਨ ਬਰਨ, ਮੈਸਕੂਲਰ ਡੀਜਨਰੇਸ਼ਨ, ਜਦੋਂ ਸਾਡੀ ਕਿਤੇ ਮੈਸਕੂਲਰ ਡੀਜਨਰੇਸ਼ਨ ਹੋਵੇ ਤਾਂ ਪਪੀਤੇ ਦਾ ਬਹੁਤ ਵਧੀਆ ਇਹਨਾਂ ਥਾਵਾਂ ਤੇ ਰੋਲ ਰਹਿੰਦਾ, ਠੀਕ ਹੈ। ਬਟ ਜਦੋਂ ਅਸੀਂ ਖਾਂਸੀ ਜ਼ੁਕਾਮ ਦੇ ਵਿੱਚ ਚੱਲ ਰਹੇ ਹੋਈਏ ਤੇ ਅਸੀਂ ਇਸ ਨੂੰ ਉਦੋਂ ਅਵੋਇਡ ਕਰਨਾ ਉਹਨੇ ਦਿਨਾਂ ਵਾਸਤੇ, ਠੀਕ ਹੈ। ਜਾਂ ਅਦਰ ਲਿੰਸ ਆ ਗਏ ਜਿਹੜੇ ਖੱਟੇ ਹੁੰਦੇ ਨੇ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਦੇ ਬਹੁਤ ਸਾਰੇ ਅੱਛੇ ਗੁਣ ਵੀ ਨੇ। ਕੀ ਨੇ? ਕਾਰਬੋਹਾਈਡਰੇਟ ਰਿਚ ਆਫ ਫਾਈਬਰ, ਵਿਟਾਮਿਨ ਸੀ ਆ, ਪੋਟਾਸ਼ੀਅਮ, ਕੈਲਸ਼ੀਅਮ, ਇਹ ਸਾਰੀਆਂ ਚੀਜ਼ਾਂ, ਵਿਟਾਮਿਨ B6 ਆ, ਫਾਸਫੋਰਸ, ਮੈਗਨੀਸ਼ੀਅਮ, ਕਾਪਰ, ਠੀਕ ਹੈ। ਤੇ ਫਾਈਟੋਕੈਮੀਕਲਸ। ਫਾਈਟੋਕੈਮੀਕਲਸ ਕੀ ਹੁੰਦੇ ਨੇ? ਪਲਾਂਟ ਬੇਸਡ ਬਾਇਓਐਕਟਿਵ ਕੰਪਾਊਂਡਸ produced by plants from their our protection। फाइटोकेमिकल्स की है, फाइटो मींस प्लांट, केमिकल्स जो ਉਹਦੇ ਚ ਕੈਮੀਕਲ ਨੇ, ਇਹ ਉਹ ਕੈਮੀਕਲ ਨੇ ਜਿਹੜੇ ਪਲਾਂਟ ਨੇ ਆਪਣੇ ਆਪਣੀ ਪ੍ਰੋਟੈਕਸ਼ਨ ਵਾਸਤੇ ਪੈਦਾ ਕੀਤੇ ਹੁੰਦੇ ਨੇ। ਅਸੀਂ ਉਸ ਫਾਈਟੋਕੈਮੀਕਲਸ ਨੂੰ ਲੈ ਕੇ, ਉਸ ਇਮਿਊਨਿਟੀ ਨੂੰ, ਉਸ ਗੁਣਾਂ ਨੂੰ ਲੈ ਕੇ ਅਸੀਂ ਆਪਣੀ ਪ੍ਰੋਟੈਕਸ਼ਨ ਕਰਨੀ ਹੈ। 1000 ਤੋਂ ਵੱਧ ਹੁਣ ਤੱਕ ਫਾਈਟੋਕੈਮੀਕਲਸ ਦੀ ਜਿਹੜੀ ਰਿਸਰਚ ਹੋ ਚੁੱਕੀ ਹੈ। ਇਹ ਸਾਰੇ ਵਿਟਾਮਿਨ ਸੀ ਦੇ ਵਿੱਚ ਹੁੰਦੇ ਨੇ, ਸਿਟਰਸ ਫਰੂਟ ਦੇ ਵਿੱਚ ਹੁੰਦੇ ਨੇ। ਤਾਂ ਬੈਨੀਫਿਟ ਕੀ ਹੈ ਦੇ? ਕੀਪ ਯੂਅਰ ਸਕਿਨ young and healthful। vitamin C is the best option for our skin health। help reduce pigmentations, ਆਪਾਂ ਕਹਿੰਦੇ ਆ ਉਹ ਹੋ ਗਈਆਂ ਫਲੈਰੀਆਂ ਹੋ ਗਈਆਂ, ਜਿਹੜੀ ਸਕਿਨ ਦੇ ਵਿੱਚ ਪਿਗਮੈਂਟੇਸ਼ਨ ਹੁੰਦੀ ਆ। strength hair and reduce dandruff, may reduce the risk of kidney stones, help to weight lose, great protection brain health ਹੋ ਗਿਆ, heart health ਵਾਸਤੇ। ਇਹ ਸਾਰੇ ਗੁਣ ਵਿਟਾਮਿਨ ਜਿਹੜੇ ਹੈਗੇ ਸਿਟਰਸ ਫਰੂਟ ਦੇ ਵਿੱਚ ਹੈ। ਬਟ ਜਦੋਂ ਅਸੀਂ ਉਸ ਕੰਡੀਸ਼ਨ 'ਚ ਹੋਈਏ ਉਦੋਂ ਅਸੀਂ ਹੋਇਆ ਰੈਡ ਮੀਟ ਦੇ ਵਿੱਚ ਕੀ ਆ ਜਾਂਦਾ? ਪੋਰਕ ਆ ਜਾਂਦਾ, ਬੀਫ ਤਾਂ ਇੱਥੇ ਖਾਂਦੇ ਨਹੀਂ, ਬੱਕਰਾ, ਮਟਨ ਆ ਜਾਂਦਾ, ਠੀਕ ਹੈ। ਆਇਰਨ ਆ, ਜ਼ਿੰਕ ਆ, ਵਿਟਾਮਿਨ ਬੀ ਆ, ਫੈਟੀ ਐਸਿਡ ਨੇ, ਠੀਕ ਹੈ। ਐਂਡ ਪ੍ਰੋਟੀਨਸ ਨੇ। ਪ੍ਰੋਟੀਨਸ ਕੀ ਆ? ਬਿਲਡਿੰਗ ਬਲੌਕ ਆ ਸਾਡੀ ਬੋਡੀ ਦੇ। ਸਾਰੀਆਂ ਚੀਜ਼ਾਂ ਬਹੁਤ ਅੱਛੀਆਂ ਨੇ ਇਹਦੇ ਵਿੱਚ। ਜ਼ਿਆਦਾ ਖਾਵਾਂਗੇ ਤਾਂ ਕੋਲੇਸਟ੍ਰੋਲ, LDL ਵਧੇਗਾ, ਹਾਰਟ ਦੇ ਮਰੀਜ਼ ਬਣਾਂਗੇ। ਇੱਕ ਰੇਂਜ ਦੇ ਵਿੱਚ ਲੈ ਕੇ ਖਾਧਾ ਜਾ ਸਕਦਾ। ਪਰ ਖਾਸ ਤੌਰ ਤੇ ਉਹ ਦਿਨ ਜਦੋਂ ਅਸੀਂ ਅਲਰਜਿਕ ਹੋਈਏ, ਜਦੋਂ ਅਸੀਂ ਕਫ ਕੋਲਡ ਨਾਲ ਗ੍ਰਸਤ ਹੋਈਏ, ਉਹਨਾਂ ਦਿਨਾਂ ਦੇ ਵਿੱਚ ਵੈਸੇ ਤਾਂ ਪੁਰਾਣੇ ਵੈਦ ਤਾਂ ਕਹਿੰਦੇ ਸੀ ਤੁਸੀਂ ਯਾਰ ਤਰੀ ਪੀਓ, ਹਨਾ, ਫੇਰ ਗੱਲ ਬਣਨੀ ਹੈ, ਸਾਰਾ ਕੁਝ ਦੂਰ ਹੋ ਜੂ। ਪਰ ਰਿਸਰਚ ਦੇ ਮੁਤਾਬਕ ਇਹਨੂੰ ਕਿਹਾ ਜਾਂਦਾ ਕਿ ਉਦੋਂ ਅਵੋਇਡ ਕਰੋ। ਸੌਫਟ ਡਰਿੰਕ ਨਹੀਂ ਪੀਣੀ, ਠੀਕ ਹੈ। ਫਰਮੈਂਟਡ, ਫਰਾਈਡ, ਗ੍ਰਿਲਡ, ਪੈਕਡ ਐਂਡ ਫਾਸਟ ਫੂਡ ਨੂੰ ਆਪਾਂ ਨਹੀਂ ਲੈਣਾ। ਵੈਜੀਟੇਬਲ, ਪਾਲਕ ਆ ਗਈ, ਐਗ ਪਲਾਂਟ ਜਿਹਨੂੰ ਆਪਾਂ ਕਹਿੰਦੇ ਆ, ਹਾਂਜੀ, ਬੈਂਗਣ, ਟਮਾਟੋ ਵਗੈਰਾ ਹੋ ਗਿਆ, ਕੁਝ ਬੀਨਸ ਹੋ ਗਏ, ਅਵਾਕਾਡੋ ਫਲ, ਉਹ ਤਾਂ ਆਪਣੇ ਬਹੁਤ ਘੱਟ ਯੂਜ਼ ਹੁੰਦਾ, ਇਹ ਅਸੀਂ ਨਹੀਂ ਲੈਣੇ। ਸੋ ਇਹ ਸੀ ਆਪਣਾ ਲੈਕਚਰ। ਸੋ ਮੈਂ ਉਮੀਦ ਕਰਦਾ ਕਿ